ਅੱਖਰ ਸਮਝ ਕੇ ਬਾਣੀ ਪੜਾਂਗੇ ਉਦੋਂ ਤੱਕ ਅੰਦਰ ਬਾਣੀ ਨਹੀਂ ਵਸੇਗੀ। ਜਦੋਂ ਬਾਣੀ ਨੂੰ ਗੁਰੂ ਨਾਨਕ ਦਾ ਅੰਦਰ ਜਾਣ ਕੇ ਪੜਾਂਗੇ, ਸੱਚੀ ਗੱਲ ਹੈ, ਉਸ ਦਿਨ ਹੀ ਸਾਡੇ ਅੰਦਰ ਜਾਏਗੀ। ਗੁਰਬਾਣੀ ਨੂੰ ਸ਼ਾਹੀ ਦੇ ਅੱਖਰ ਸਮਝ ਕੇ ਅਸੀਂ ਪੜ੍ਹੀ ਜਾਂਦੇ ਹਾਂ। ਮੈਂ ਬੇਨਤੀ ਕਰਾਂ, ਇਹ ਸ਼ਾਹੀ ਦੇ ਅੱਖਰ ਨਹੀਂ, ਇਹ ਦਰਗਾਹੀ ਅੱਖਰ ਨੇ। ਇਹ ਇੱਕ ਇੱਕ ਅੱਖਰ ਗੁਰੂ ਨਾਨਕ ਸਾਹਿਬ ਜੀ ਦਾ ਸੀਨਾ ਹੈ। ਜਦੋਂ ਭਾਈ ਗੁਰਦਾਸ ਜੀ ਬਾਬਾ ਬੁੱਢਾ ਜੀ ਨੇ ਪੁੱਛਿਆ, ਕਹਿੰਦੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਕੀ ਹਨ? ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਸੀ, ਗੁਰੂ ਗ੍ਰੰਥ ਸਾਹਿਬ ਧਰਮ ਪੁਸਤਕ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੇਵਲ ਰੱਬ ਦਾ ਰਾਹ ਦੱਸਣ ਵਾਲੇ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਗ੍ਰੰਥ ਰਿਦਾ ਗੁਰ ਕੋ ਇਹ ਜਾਨੋ ਉੱਤਮ ਹੈ ਸਭ ਕਾਲ ਰਹਿ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਮੇਰਾ ਧੜਕਦਾ ਹੋਇਆ ਸੀਨਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ, ਇੱਕ ਇੱਕ ਅੱਖਰ ਦੇ ਵਿੱਚ ਮੈਂ ਬੈਠਾ ਹੋਇਆ। ਗੁਰੂ ਗ੍ਰੰਥ ਸਾਹਿਬ ਇਜ਼ ਨੋਟ ਅ ਸਕ੍ਰਿਪਚਰ ਔਰ ਅ ਬੁੱਕ। ਵੈਨ ਦ ਸਿੱਖਸ ਆਸਕਡ ਗੁਰੂ ਅਰਜਨ ਦੇਵ ਜੀ ਵਾਟ ਇਜ਼ ਗੁਰੂ ਗ੍ਰੰਥ ਸਾਹਿਬ, ਗੁਰੂ ਅਰਜਨ ਦੇਵ ਜੀ ਸੈਡ, ਗੁਰੂ ਗ੍ਰੰਥ ਸਾਹਿਬ ਇਜ਼ ਮਾਈ ਬੀਟਿੰਗ ਹਾਰਟ, ਇਫ ਯੂ ਵਾਂਟ ਟੂ ਫੀਲ ਮਾਈ ਪਲਸ ਰੀਡ ਬਾਣੀ। ਮੈਂ ਬੇਨਤੀ ਕਰਾਂ ਸਿੱਖਾ, ਜਦੋਂ ਤੇਰੇ ਦਿਲ ਦੀ ਧੜਕਣ ਵਿੱਚ ਗੁਰੂ ਦਾ ਸ਼ਬਦ ਸਮਾ ਜਾਂਦਾ ਆ, ਉਸ ਵੇਲੇ ਸਮਝ ਜਾਣਾ ਮੇਰੇ ਦਿਲ ਦੇ ਅੰਦਰ ਗੁਰੂ ਅਰਜਨ ਦੇਵ ਜੀ ਦੇ ਦਿਲ ਦੀ ਧੜਕਣ ਸਮਾ ਗਈ। ਗੁਰਬਾਣੀ ਨੂੰ ਗੁਰੂ ਦਾ ਅੰਦਰ ਸਮਝ ਕੇ ਪੜਾਂਗੇ, ਫਿਰ ਗੁਰਬਾਣੀ ਸਾਡੇ ਅੰਦਰ ਜਾਏਗੀ। ਗੁਰਬਾਣੀ ਵਿਲ ਗੋ ਇਨ ਯੂ ਦ ਡੇ ਯੂ ਰਿਅਲਾਈਜ਼ ਇਟ ਇਜ਼ ਨੋਟ ਵਰਡਸ, ਇਟ ਇਜ਼ ਨੋਟ ਇੰਕ ਐਂਡ ਪੇਪਰ, ਇਟ ਇਜ਼ ਦੀ ਇਨਸਾਈਡ ਆਫ ਦ ਗੁਰੂ, ਦੈਨ ਇਟ ਵਿਲ ਗੋ ਇਨਸਾਈਡ ਯੂ।